हेलो सत श्री अकाल दोस्तों, मैं थोड़ी अपनी कुलदीप कौर। मैं लगी हाँ अज का व्लॉग बनाउन। तुसी मेरे व्लॉग बहुत पसंद करते हो तो मैं भी हुणे हुणे मेकअप करके आई हाँ। दसो मैं किद्दां दी लग रही हाँ। लो जी, मैं तुहानू सारा घूम फिर के अपना दिखाउनी हाँ घर। ये अपने पिछे फ्रूट्स का बूटा हैगा। ये चाचा जी का चबारा सी। ये अपने पिंड की परली साइड है जी। होर सुनाओ, ठीक ठाक हो तुसी? बीबी? हाँ पुत, आ जा। ओ बीबी, ये कित्थे मगरों लथी है? की दसा सुखिया, जे मैं तैनू कहनी हाँ तो लड़ाई पैंदी है। तड़की ना इन्नी इन्नी सुरखी बिंदी थप के किसी नूं रोटी दा टुकदा नहीं, कोठे ते चढ़ जांदी है। इहदा फुट जे फोन ना आए, फुट्टे फोन इहदा अग लाउणा, पर लै जे मगरों। देख त्योहारां दा टाइम है, लोक आपदा घर समारदे ने, इहने डक्का नहीं तोड़दा, ना कोई कम ना कोई ढंडा, वेली ठाली कितने लगी है नसीब। तो पुत तू कमें कटदा इहदे नाल, जे मैं कहनी हाँ तो कलेस पऊगा। इहदे कहण नाल तो फिर मैं आप ही कर लूंगी कम। ओ बीबी, ओ मैं तां खुद आप बड़ा दुखी होया। आ तेरे सामने वेला 11 बज गए ने, ते रोटी खानी है, मैं सवेर दा खेत गया। ओ ए चक के ना फोन, आ की ब्लॉग ब्लॉग जे बनांदी रहिंदी आ। ओ मैं तां बहुत दुखी कर लिया बीबी। इहने देख लै, फिर इहो जिहा कम फिर सौंदा हुंदा काम, सारा कम धंधा करके धी भैन तैयार व्यार होके आ सारे देख लै कमें कम पैने, बारे भांड्यां दा गरा लग्गिया पिया। मैं आख्या पुत्ता मैं आपदा कमरा तां संभाल लां, जे उहदे कमरे च वड़ूंगी मैं, तैनूं पता मेरा कम उह पसंद नहीं करदी। सौ सौ उहने सुणाउणियां ने, फिर आ तां मैं करना, कोई रिश्तेदार आ जांदा तेरे नानकिया तों आ जूगा, कोई हुण तैयार है मेरा कोई संधारा संधूरा लै के आंदा तीआं दा अजदा। ओ बीबी मैं की करा, मैं तां खुद दुखी होया वां। आ तेरे सामने जनानी चंगी लगती है, हर टाइम फोन चुक के, आ सारा पिंड कई तरह दीयां गल्लां करदा है वी आ तेरे वाली जनानी ना घर दा कोई पर्दा नहीं रखती, फोन च सारा कुछ दिखाई जांदी है, मैं आ कर रही हां जी, आ फलाना आ कर रहा है। हुण उपर है, उपर है पुत, देख तू हौली गल करी, उहदे नाल प्यार ना थले तार ले, जे मेरे नाल माड़ा मोटा करवा दूगी। नहीं देख दशहरा विच आ रहेगा, मैं कहा समारदा माड़ा मोटा, आपदा कमरा तां गला ला मैं। चल कोई गल नहीं बीबी, मैं जाना देखदा है की करदी आ उपर। जय राखड़ियां दा, अही जी अण होई पल्ले पई है कि जे मैं बोलदी हाँ तां आस गमांड वल्लों भी माड़ी वजदी हाँ, इहदे वल्लों भी माड़ी वजदी हाँ। एदू चंगा तां मैं आप ही कम कर लैनी हाँ, नाले नैण परैण चलदे रहने, इहदे बूथे कहीं देखणा पैंदा सारी दिहाड़ी। रब्बा ही जी तां कानू आवे किसे दे, मन मन करदा चढ़िया पिया सारे, किते हथ नहीं लाउंदी मां दी धी। अही जी हो रही है कट्टे वर्गी खा खा के, भी हथ लाउंदी होवे देख लै कमें कंधा ते मिट्टी चढ़ी पई हैगी, इहदे टुट जाण हथ, भोरा नहीं कम करदी। मैं झुमके नवें लै के आई हाँ, जरूर दस्यो कमेंट करके भी किवें लगते ने, ठीक है। लो जी सरदार जी भी आ गए। सत श्री अकाल जी। दरअसल ये थोड़ी जी गल घट करते ने, की है तुहानू मसा मसा ते व्लॉग बनाउन लगी सी, इन्ना वधिया फ्लो बनया सी। ओ कटता हुण कटता, ਤੁਸੀਂ ਬਣਾਉਣ ਥੋੜੀ ਦਿੰਨੇ ਹੋ, ਵਾਜਾ ਹੀ ਮਰੀ ਜਾਂਦੇ ਹੋ, ਦੱਸੋ ਕੀ ਆ? ਉਹ ਮੇਰੀ ਗੱਲ ਸੁਣ, ਉਹ ਯਾਰ ਰੱਬ ਦਾ ਵਾਸਤਾ ਇਹ ਛੱਡ ਦੇ ਉਹ ਕੰਮ, ਉਹ ਅਸੀਂ ਤਾਂ ਭੁੱਖੇ ਮਰ ਚੱਲੇ ਆ, ਉਹ ਥੱਲੇ ਮੇਰੀ ਮਾਂ ਗਾਲਾਂ ਕੱਢਣ ਡਈ ਏ ਤੈਨੂੰ। ਲੈ ਦੱਸ ਹਜੇ ਟਾਈਮ ਹੀ ਕੀ ਹੋਇਆਗਾ, ਇਹ ਤੇ ਸਾਰੇ 11 ਵਜੇ ਨੇ, ਦੱਸ 11 ਵਜੇ ਤੁਸੀਂ ਰੋਟੀਆਂ ਨੂੰ ਪੈ ਜਾਂਦੇ ਹੋ, ਲੋਕੀ ਤੇ 2-2 3-3 ਵਜੇ ਰੋਟੀ ਖਾਂਦੇ ਨੇ। ਤੇਰੇ ਵਾਸਤੇ 11 ਵਜੇ ਨੇ, ਉਹ ਲੋਕ ਦੂਜੀ ਰਾ ਰੋਟੀ ਖਾਣ ਨੂੰ ਤਿਆਰ ਹੋ ਗਏ ਨੇ, ਆ ਸਾਲੀ ਅਸੀਂ ਇੱਕ ਰਾ ਵੀ ਤਰਸਣ ਡਏ ਆ, ਉਹ ਰੱਬ ਦਾ ਵਾਸਤਾ ਛੱਡ ਦੇ ਉਹ ਕੁਲਦੀਪ, ਛੱਡ ਦੇ ਉਹ ਖੈੜਾ, ਉਹ ਅਸੀਂ ਤਾਂ ਦੁਖੀ ਹੋ ਗਏ ਆ ਤੇਰੇ ਵਲੌਗਾਂ ਆਇਆ ਤੋਂ। मैं सोचा सी मैं मासा पूरा फेमस हो जूंगी, कोई 4 रुपये, लोग इन्ने पैसे कमाते ने, मैं भी कोई 4 रुपये कमा लूंगी, पर कित्थे तुसी तां मां पुत मैनू जीण ही ना दिओ। ओए आ वेख हथ जुड़े ने, ओए असी इहो जी कमाई नाल हुण जी चंगे आ, आ थल्ले चल 2 गुल्लियां ला दे, मर गए असी तां भुख नाल। ओ तेरे किन्ने दिमाग च वाड़ता व्लॉगां वाला कीड़ा, दिमाग खराब होया इस जनानी दा। आ गई नेट ते सारी दुनिया नूं मूंह तकिया के है, क्यों मेरे सिर च सवाह पाउंदी फिरदी आ, मेरे झाटे दे विच की कहणगे मैनू सरीके कबीले वाले? सरीके कबीले वालां दा की आ, उह तां उही बोलदे रहिंदे, हजारां दुनिया जाणदी आ मैनू, थोनू कौन जाणदा गा?
नहीं हजारां दी बच्ची है, तू सारा दिन वीडियो कॉलां ते बूथा लोगों दिखाउंदी फिरी जानी आ। सारा मेरा घर तां लोगों नूं दिखाता, जे कोई लैगा ना चोरी करके नाले तू आप मरेंगी नाले सानू मरवावेंगी। ओह कुछ नहीं हुंदा, एवें इन्ना डरी जाओ, किते नहीं तुहाडे घर चोरी तेरे रहणियां नप्पियां ने जिहड़े लै जाणगे कढ के। नहीं आ तेरी ताई कहिंदी ती बंस, कहिंदी तुहाडी बहू सारे कहिंदी मुंडे खुंडे सारे देखदे ने आ बीही दे बेड़े दे, ਤਾਂ ਕਿਉਂ ਸਾਨੂੰ ਬੇਇੱਜ਼ਤੀ ਕਰਾਰ ਕੀ ਹੈ ਸਾਡੀ? ਮੇਰਾ ਪੁੱਤ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦਾ ਕਹੇ ਤਾਂ ਹੈ, ਉਹ ਤੈਨੂੰ ਕੋਈ ਪੰਜੀ ਦੱਸੀ ਦਿੰਦਾ ਨਹੀਂ ਹੈ? ਆ ਤੂੰ ਜ਼ਿਆਦਾ ਡਾਲਰ ਕਮਾਵੇਂਗੀ। ਮੈਂ ਤਾਂ ਐਵੇਂ ਹੀ ਚੱਲਣਾ ਹੀ, ਜੇ ਰੋਟੀ ਖਾਣੀ ਆ ਖਾਓ, ਨਹੀਂ ਖਾਣੀ ਤੁਹਾਡੀ ਮਰਜ਼ੀ। ਫੋਨ ਤਾਂ ਐਵੇਂ ਚਲਾਉਣਾ, ਐਵੇਂ ਵਲੌਗ ਬਣਾਉਣੇ। ਰਹੀ ਗੱਲ ਤਾਈ ਦੀ, ਤਾਈ ਉਰਗੀਆਂ ਤਾਂ ਸੜਦੀਆਂ ਨੇ ਮੇਰੇ ਤੋਂ, ਉਹਨਾਂ ਦੀ ਬਹੂ ਇਹ ਜੀ ਮੇਰੇ ਵਰਗੀ ਸੋਹਣੀ ਕੋਈ ਆਈ ਨਹੀਂ ਨਾ। ਅੱਛਾ ਹੋਰ ਨਾ, ਜੇ ਦੇਖੀਆਂ ਲੋਕਾਂ ਦੇ ਕਮੈਂਟ ਕਿੰਨੇ ਕਿੰਨੇ ਸੋਹਣੇ ਸੋਹਣੇ ਨਾ ਬਾਈ, ਜੇ ਤੂੰ ਸੋਹਣੀ ਅਸੀਂ ਚੱਟਣੀਆਂ ਤੈਨੂੰ, ਸੋਹਣ ਪੜੇ ਨੂੰ ਮੈਂ ਕੀ ਕਰਾਂ ਕੰਮ ਦਾ, ਤਾਂ ਤੂੰ ਡੱਟਾ ਨਹੀਂ ਤੋੜਦੀ ਹੈ। ਸੋਹਣੀ ਨੂੰ ਤੈਨੂੰ ਸਜਾ ਕੇ ਰੱਖਣਾ, ਇੱਥੇ ਕਰਦੀਆਂ ਕੋਈ ਕੰਮ ਰਿਸ਼ਤੇਦਾਰਾਂ 'ਚ ਵੀ ਗੱਲਾਂ ਕਰਵਾਤੀਆਂ ਤੈ? ਮਾਤਾ ਮੈਂ ਤਾਂ ਐਵੇਂ ਕਰਨਾ ਹੀ, ਰੋਟੀ ਖਾਣੀ ਆ ਤਾਂ ਮੈਂ ਬਣਾ ਦਿੰਦੀ ਹਾਂ। ਨਹੀਂ ਇੱਥੇ ਮੇਰੇ ਨਾਲ ਹੀ ਲੜੀ ਜਾਵੇਂਗੀ, ਆਹ ਮੁੰਡਾ ਨਾ ਭੁੱਖਣ ਭਾਣਾ ਆਇਆ ਖੇਤੋਂ, ਇਹਦੇ ਵਾਸਤੇ ਦੋ ਗੁਰਕੀਆਂ ਰੋਟੀ ਦੀਆਂ ਪਕਾ ਦੇ ਜਾਂ ਵਗ ਜਾ। ਉਹ ਬੀਬੀ ਉਹ ਇਹਨੂੰ ਰੋਟੀਆਂ ਦਾ ਕਾਹਨੂੰ ਫਿਕਰ ਹੈ, ਇਹਨੂੰ ਤਾਂ ਫੋਨ ਦਾ ਫਿਕਰ ਹੈ, ਉਹਨਾਂ ਲੋਕਾਂ ਦਾ ਫਿਕਰ ਹੈ ਜਿਨ੍ਹਾਂ ਨੂੰ ਇਹ ਮੂੰਹ ਦਿਖਾਉਂਦੀ ਹੈ। ਮੇਰੇ ਜੋਗੀਆਂ ਰੋਟੀਆਂ ਲਾਉਣ ਦੀ ਇਹਨੂੰ ਕੀ ਲੋੜ ਹੈ? ਤੂੰ ਵੀ ਕਦੇ ਮੇਰੇ ਵੱਲ ਦੀ ਗੱਲ ਨਾ ਕਰੀ, ਮਾਂ ਵੱਲ ਦਾ ਹੋ ਕੇ ਖੜ ਜਾ ਕਰ, ਪਕਾ ਦਿੰਨੀ ਆ। ਉਹ ਬੀਬੀ ਇਹਨੂੰ ਨਾ ਬਾਹਲਾ ਨਾ ਟੋਕਿਆ ਕਰ, ਦਿਨੋ ਦਿਨ ਜਿੰਨਾ ਇਹਨੂੰ ਟੋਕਦੀ ਹੈ ਨਾ ਉਨੀ ਦੁੱਗਣੀ ਬੇਇੱਜ਼ਤੀ ਕਰਦੀ ਆ ਆਪਣੇ ਦੋਵਾਂ ਦੀ। ਆ ਇਹਨੂੰ ਤਾਂ ਹੱਥ ਹੀ ਜੋੜ ਦੇ, ਇਹਦੇ ਨਾਲ ਤਾਂ ਮੈਂ ਆਟਾ ਗੁੰਨ ਦਿਆ ਕਰਾਂਗਾ, ਤੂੰ ਰੋਟੀਆਂ ਲਾ ਦਿਆ ਕਰ, ਇਹਨੂੰ ਬਣਾਉਣ ਦੇ ਲੋਕਾਂ ਦੇ ਵਲੌਗ। ਕਾਹਨੂੰ ਸੁੱਖਾ, ਜਿੱਦੇ ਦੀ ਵਿਆਹ ਕੇ ਲਿਆਂਦੀ ਆ ਦੇਖ ਲੈ, ਚਾਰ ਹੱਡੀਆਂ ਰਹਿਗੀਆਂ ਤੇਰੇ 'ਚ, ਕਦੇ ਰੋਟੀ ਨਹੀਂ ਸਹੀ ਢੰਗ ਨਾਲ ਤੈਨੂੰ ਖਵਾਈ। ਉਹ ਮੈਨੂੰ ਲੋਕ ਬਾਹਰ ਪਤਾ ਕੀ ਕਹਿੰਦੇ ਨੇ, ਕਹਿੰਦੇ ਨੇ ਤੈਨੂੰ ਕੁਝ ਖਾਣ ਲਈ ਨਹੀਂ ਦਿੰਦੇ, ਉਹ 10 ਕਿੱਲੇ ਤੁਹਾਡੇ ਕੋਲ ਜ਼ਮੀਨ ਹੈ, ਕੋਈ ਢਿੱਡ 'ਚ ਵੀ ਪਾ ਲਿਆ ਕਰ। ਚੱਲ ਕੋਈ ਨਾ ਪੁੱਤ, ਜੇ ਲਾਉਂਦੀ ਆ ਖਾ ਲਾ ਦੋ ਬੁਰਕੀਆਂ। ਹਾਏ ਰੋਟੀਆਂ ਪਕਾ ਲੈਂਦੀ ਬਾਅਦ 'ਚ, ਪਹਿਲਾਂ ਮੈਂ ਵੇਖਾਂ ਲਾਈਵ ਹੀ ਹੋ ਜਾਂ। ਹਾਂਜੀ ਦੋਸਤੋ, ਹੁਣ ਮੈਂ ਆ ਗਈ ਰਸੋਈ 'ਚ, ਮੈਂ ਲੱਗੀ ਰੋਟੀ ਬਣਾਉਣ। ਆਹ ਵੇਖੋ ਤਵਾ ਰੱਖ ਲਿਆ, ਆਟਾ ਪਿਆ, ਬਸ ਹੁਣ ਫੁਲਕੇ ਲਾਵਾਂਗੇ ਆਪਾਂ। ਕੀ ਲੱਗ ਗਈ ਇਹ ਕਰਨਾ, ਇੰਨਾ ਟਾਈਮ ਲਾਤਾ ਇਹਨੇ ਰੋਟੀਆਂ ਨੂੰ। ਉਹ ਤੇਰਾ ਬਹਿ ਜੇ ਬੇੜਾ, ਉਹ ਯਾਰ ਧਰ ਦੇ ਇਹਨੂੰ, ਕਿ ਹੁਣ ਲੋਕਾਂ ਦੇ ਮੂੰਹਾਂ 'ਚ ਬੁਰਕੀਆਂ ਪਾਏਗੀ ਫੋਨ ਰਾਹੀਂ। ਬਸ ਬਸ ਆ ਗਈ ਪੱਕ ਚੱਲੀ ਆਵੇ, ਗੈਸ ਚਲਾਇਆ ਹੋਇਆ। ਉਹ ਮਾੜਾ ਮੋਟਾ ਦਿਮਾਗ ਨੂੰ ਟਿਕਾਣੇ ਲੈ ਆ, ਰੋਟੀ ਨੂੰ ਤਾਂ ਛੱਡ ਦੇ। ਮੈਂ ਅੰਦਰ ਬੈਠਾ ਰੋਈ ਜਾਂਦਾ ਵੀ ਰੋਟੀ ਲੈ ਕੇ ਆਉਂਦੀ ਆ, ਲੋਕਾਂ ਨੂੰ ਦਿਖਾਈ ਜਾਂਦੀ ਆ ਵੀ ਮੈਂ ਰੋਟੀਆਂ ਲਾ ਰਹੀ ਹਾਂ ਜੀ, ਆਹ ਦੇਖੋ ਜੀ ਆਹ ਸਾਡੇ ਡੱਬੇ ਪਏ ਨੇ ਜੀ, ਆਹ ਭਾਂਡੇ ਪਏ ਨੇ ਜੀ, ਆਟਾ ਪਿਆ। ਉਹ ਛੱਡ ਦੇ, ਕੋਈ ਕੋਈ ਰਹਿ ਗਿਆ ਦਿਖਾਣ ਨੂੰ? ਆ ਗਈ ਰੋਟੀ, ਆ ਵੇਖ ਆਟਾ ਖੋਲ ਕੇ ਰੱਖਿਆ, ਬਸ ਲੱਗੀ ਸੀ ਵੇਲਣ ਮੈਂ। ਆ ਮੈਨੂੰ ਰਬੜਾ ਫੋਨ ਫੜਾ ਦੇ, ਚੱਲ ਸਿੱਧੀ ਤੇਰਾ ਰੋਟੀਆਂ ਲਾ, ਇਹ ਉਦੋਂ ਮਿਲੂਗਾ ਜਦੋਂ ਰੋਟੀ ਖਵਾਏਗੀ ਮੈਨੂੰ। ਹੁਣ ਲੱਗ ਜਾ, ਤਵਾ ਸੜ ਜੂਗਾ। ਹਾਏ ਫੋਨ ਲੈ ਕੇ ਸਾਰਾ ਮਜ਼ਾ ਹੀ ਖਰਾਬ ਕਰਤਾ, ਹੁਣ ਹੀ ਤਾਂ ਮਸਾਂ ਲੋਕ ਜੁੜੇ ਸੀਗੇ, ਕਿੰਨਾ ਮਜ਼ਾ ਆਉਂਦਾ ਲਾਈਵ ਹੋਣ ਦਾ ਵੇਖੀ। ਇੱਕ ਇਹ ਮਾਂ ਪੁੱਤ ਪਤਾ ਨਹੀਂ ਕਿੱਥੋਂ ਕਲੰਕ ਚਿੰਬੜੇ ਮੈਨੂੰ। ਆ ਰੋਟੀਆਂ ਪਕਾਉਣ ਨੂੰ ਤਾਂ ਮੇਰਾ ਜਮਾਂ ਜੀ ਨਹੀਂ ਕਰਦਾ, ਪਤਾ ਨਹੀਂ ਕੀ ਗੱਲ, ਕੰਮ ਕਰਨ ਨੂੰ ਤਾਂ ਰੂਹ ਹੀ ਨਹੀਂ ਕਰਦੀ। ਚੱਲ ਕਰਨਾ ਤਾਂ ਪੈਣਾ ਹੀ ਆ। ਹਾਏ ਹਾਏ ਕੁਲਦੀਪ ਕੌਰੇ, ਅੱਜ ਤਾਂ ਤੂੰ ਲੇਟ ਹੀ ਬਹੁਤ ਹੋ ਗਈ ਆ, ਹਜੇ ਤੱਕ ਲਾਈਵ ਵੀ ਹੋਣਾ ਵਾ। ਵੇਖਾਂ ਜੁੜ ਜੋ ਜੁੜ ਜੋ। ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਕੁਲਦੀਪ ਕੌਰ। ਆ ਜਾਓ ਸਾਰੇ, ਕਰੀਏ ਗੱਲਾਂ ਬਾਤਾਂ। ਹਾਂਜੀ ਹੋਰ, ਅੱਜ ਸਾਡੀ ਐਨੀਵਰਸਰੀ ਆ ਸੱਚ, ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ। ਸਰਦਾਰ ਜੀ ਹਲੇ ਸੁੱਤੇ ਪਏ ਆ, ਉਹਨਾਂ ਨੂੰ ਨਹੀਂ ਪਤਾ। ਆਪਾਂ ਠਾਉਂਦੇ ਹਾਂ ਜਾ ਕੇ, ਸਾਰੇ ਜਾਣੇ ਪਾਰਟੀ ਕਰਾਂਗੇ। ਚੱਲ ਆ ਜਾਓ ਦੋਸਤੋ, ਸਾਰੇ ਜਾਣੇ ਚੱਲਦੇ ਹਾਂ ਥੱਲੇ, ਸਰਦਾਰ ਜੀ ਨੂੰ ਦਿੰਦੇ ਹਾਂ ਸਰਪ੍ਰਾਈਜ਼, ਠਾਉਂਦੇ ਹਾਂ ਉਹਨਾਂ ਨੂੰ ਜਾ ਕੇ। ਲਓ ਜੀ ਹੁਣ ਆਪਾਂ ਆ ਗਏ ਅੰਦਰ, ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਠਾਉਂਦੇ ਹਾਂ, ਇਹਨਾਂ ਨੂੰ ਨਹੀਂ ਗਾ ਪਤਾ।
कोई गल नहीं जी, कोई गल नहीं, कदे कदे हो जाता। वैसे भी पद पुद आने चाहिए, पेट साफ रहिंदा इहदे नाल। सरदार जी, सरदार जी, हैप्पी एनिवर्सरी। बंद कर, बंद कर। की हो गया? बंद कर। अपनी एनिवर्सरी है दोस्तों, नू दस्या आज मैं। हाँ, सत श्री अकाल जी। चलो ठीक है दोस्तों, फिर मिलते हैं आपां। ओ तेरा बेड़ा गर्क हो जे, ओ माड़ी मोटी शर्म कर लिया कर। ओया की जलूस कढ़ता, मैनू की पता सी तू ते कैमरा ला के बैठी है। मैं हुण की करता? ओ तैनू पता तां हैगा, ओ सवेर सवेर दा टाइम है, ओ मैं तां हजे बाथरूम भी नहीं गया, ओ मेरा ढिड भरिया होया, इस करके माड़ी मोटी गैस निकल जांदी है। ओ क्यों लोकां सामने जलूस कढ़ गैस कट्टी सी, मुश्क मारिया सी इन्ना। ओते गल कर, मैं दोस्तां दे सामने पर्दा रख गई भी माड़ा मोटा पद पुद निकल जांदा, भी पेट साफ हो जांदा। ਤੈਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ, ਸਵੇਰੇ ਸਵੇਰੇ ਲਿਆ ਕੇ ਢੂਹੇ ਤੇ ਕੈਮਰਾ ਲਾ ਦਿੰਦੀ ਹੈ। ਉਹ ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲਿਆ ਕਰ, ਬੇਅਕਲੀਏ ਜਨਾਨੀ ਹੈ, ਤੇਰਾ ਦਿਮਾਗ ਕਿਉਂ ਖਰਾਬ ਹੋ ਗਿਆ? ਲੋਕਾਂ ਦੀ ਐਨੀਵਰਸਰੀ ਹੁੰਦੀ ਹੈ, ਇੰਨੀ ਖੁਸ਼ੀ ਹੁੰਦੀ ਆ, ਆ ਸਾਡੇ ਵਿਆਹ ਦੀ ਸਾਲਗਿਰਾ ਹੈ ਕਿ ਕੀ ਹੈ, ਪਹਿਲਾਂ ਮੈਨੂੰ ਇਹ ਦੱਸ ਦੇ। ਸਾਲੀ ਸਾਲਗਿਰਾ ਕਾਹਦੀ ਹੈ, ਮਰਨਗਿਰਾ ਹੋ ਗਈ ਆ ਜਿਹੜਾ ਤੂੰ ਜਲੂਸ ਕੱਢਿਆ ਅੱਜ ਦੇ ਦਿਨ। ਇੰਜ ਕਰ, ਪਰਾ ਹੋ, ਮੈਂ ਬਾਥਰੂਮ ਜਾਣਾ ਹੈ। ਮੈਂ ਸੁੱਕਿਆ ਭੈਣ ਚੋ, ਤੈਨੂੰ ਕਿੱਧਰ ਮੂੰਹ ਕੱਢੇਗਾ। ਹਾਂਜੀ ਦੋਸਤੋ, ਉਦੋਂ ਸੁੱਤੇ ਉੱਠੇ ਸੀ ਤਾਂ ਗੁੱਸਾ ਸੀ, ਹੁਣ ਗੁੱਸਾ ਠੰਡਾ ਹੋ ਗਿਆ ਹੋਣਾ, ਆਵੇ ਆ ਗਏ ਫਰੈਸ਼ ਹੋ ਗਏ। ਆ ਜਾਓ ਜੀ, ਐਨੀਵਰਸਰੀ ਆਖਰ ਨੂੰ ਆਪਣੀ ਦੋਸਤ ਵਧਾਈਆਂ ਦਿੰਦੇ ਪਏ ਨੇ। ਆ ਜਾਓ, ਤੁਸੀਂ ਨਹੀਂ ਮੈਨੂੰ ਲਾਈ ਹੋਣ ਦਿੰਦੇ, ਦੱਸੋ ਉਹ ਕਿਉਂ ਮੇਰੀਆਂ ਜੜਾਂ 'ਚ ਬਹਿ ਗਈਆਂ? ਅੱਗ ਤਾਂ ਲੈਣ ਤੇ ਆ, ਮਗਰ ਲੈ ਕੇ ਆ ਗਈ, ਹੁਣ ਮਗਰ ਲੈ ਕੇ ਜਾਣੀ। ਆ ਜਾ ਉੱਥੇ ਕੈਮਰਾ ਲਾ ਲੈ, ਮੈਂ ਲੈਟਰਿੰਗ 'ਤੇ ਬਹਿਨਾ ਵਾਂ, ਵਿਊ ਵਧੀਆ ਆ ਜਾਣਗੇ ਤੈਨੂੰ। ਐਵੇਂ ਫੇਮਸ ਹੁੰਦੇ ਨੇ ਲੋਕ। ਉਹ ਮਾੜੀ ਮੋਟੀ ਸ਼ਰਮ ਕਰ ਲੈ ਓਏ, ਹੁਣ ਤਾਂ ਸਾਲੀ ਤੂੰ ਲੈਟਰਿੰਗ ਬਾਥਰੂਮ ਵੀ ਨਹੀਂ ਛੱਡਿਆ, ਕਿਉਂ ਮੇਰੇ ਮਗਰ ਪੈ ਗਈ ਹੈ? ਉਹ ਰੱਬ ਦਾ ਵਾਸਤਾ, ਛੱਡਦੇ ਕਿਹੜਾ ਵਲੋਗਾਂ ਦਾ, ਓਏ ਕੀ ਮੈਂ ਤੇਰਾ ਵਿਗਾੜਿਆ? ਮੈਂ ਨਹੀਂ ਛੱਡ ਸਕਦੀ, ਮੈਂ ਕੀ ਕਰਾਂ, ਮੈਂ ਤੇ ਵਲੌਗ ਬਣਾਉਣੇ ਆ, ਪਤਾ ਲੋਕਾਂ ਨੂੰ ਕਿੰਨੇ ਕਿੰਨੇ ਪੈਸੇ ਹੁੰਦੇ ਨੇ, ਮੈਂ ਤਾਂ ਆਪ ਬਣਾਉਣੇ, ਮੈਨੂੰ ਨਹੀਂ ਪਤਾ। ਚੱਲ ਐਂ ਕਰ, ਆ ਜਾ ਮੰਦਰ ਬਹਿਣਾ, ਲਿਆ ਮੋਬਾਈਲ, ਲਿਆ ਆ ਜਾ, ਆ ਜਾ ਆ ਜਾ ਮੋਬਾਈਲ ਲਿਆ। ਉਰੇ ਆ, ਉੱਥੇ ਤੈਨੂੰ ਗੱਲ ਦੱਸੂਗੀ ਇੱਕ ਗੱਲ। ਉਹ ਮੈਂ ਦੱਸਦਾ ਤੈਨੂੰ, ਫੇਮਸ ਕਿਵੇਂ ਹੁੰਦੇ ਤੈਨੂੰ ਦੱਸ। ਮੈਂ ਵੀ ਦੱਸਦਾ ਤੈਨੂੰ ਤਰੀਕਾ, ਤੂੰ ਐਂ ਕਰ ਉਰੇ ਕੈਮਰਾ ਫੜ ਕੇ ਖੜ ਤੇ ਮੈਂ ਉਹ ਕੰਮ ਕਰੀ ਜਾਣਾ, ਨਾਲੇ ਨਾਲ ਦੱਸੀ ਜਾਈ ਵੀ ਕੀ ਕਰ ਰਿਹਾ। ਚੱਲ ਇੱਥੇ ਨਹੀਂ ਆਉਂਦੀ ਐਨੀਵਰਸਰੀ, ਅੱਜ ਲੋਕ ਵਧਾਈਆਂ ਦਿੰਦੇ ਸੀਗੇ। ਵਧਾਈਆਂ ਦਿੰਦੇ ਨੇ ਤੈਨੂੰ, ਪਰ ਆ ਮਗਰੋਂ ਲੈ ਜਾਨ ਖਾ ਗਈ ਹੈ ਤਾਂ ਜਨਾਨੀ। ਬੇਪਤੇ ਸੁੱਖਿਆ ਵੀ ਉਹ ਕਿੱਥੇ ਮਰ ਗਈ ਵੇ ਜੈ ਵੱਡਿਆਂ ਦੀ, ਅੱਜ ਤਾਂ ਚਾਹ ਦੀ ਘੁੱਟ ਵੀ ਨਹੀਂ ਮੈਨੂੰ ਮਿਲੀ ਤੜਕੇ ਦੀ। ਉਹ ਬੀਬੀ ਉਹਨੇ ਕਿੱਥੇ ਮਰਨਾ ਹੈ? ਓਏ ਆ ਮੈਂ ਗਿਆ ਸੀ ਲੈਟਰਿੰਗ 'ਚ, ਮੇਰਾ ਉੱਥੇ ਵੀ ਜਲੂਸ ਕੱਢੀ ਜਾਂਦੀ ਸੀ, ਆ ਸਵੇਰੇ ਸਵੇਰੇ ਲਿਆ ਕੇ ਮੇਰੇ ਨਾ ਢੂਹੇ ਤੇ ਲਾਤਾ ਕੈਮਰਾ, ਤੈਨੂੰ ਪਤਾ ਹੈ ਸਵੇਰੇ ਸਵੇਰੇ ਮਾੜਾ ਮੋਟਾ ਬੰਦੇ ਦਾ ਆਹੀ ਕੱਚ ਰਹਿੰਦੀ ਤੀ ਇਹਨੇ ਪੁੱਤੇ ਦੀ। ਹੋਰ ਬਾਥਰੂਮ ਵੀ ਨਹੀਂ ਛੱਡੀ, ਬਾਥਰੂਮ ਕਿ ਇੱਥੇ ਕੈਮਰਾ ਲੈ ਕੇ ਖੜ ਗਈ ਮੂਰੇ, ਸਾਰੇ ਪਿੰਡ 'ਚ ਜਲੂਸ ਕੱਢੀ ਜਾਂਦੀ ਆ ਬੀਬੀ, ਇਹਦਾ ਕਰ ਕੋ ਹੱਲ। ਮੈਂ ਤਾਂ ਬਹੁਤ ਦੁਖੀ ਹੋ ਗਿਆ, ਮੈਨੂੰ ਤਾਂ ਸਾਲਾ ਰਾਜ ਪਿੰਡ 'ਚ ਵੀ ਨਿਕਲਦਿਆਂ ਸ਼ਰਮ ਆਉਂਦੀ ਆ, ਮੁੰਡੇ ਟੀਚਰਾਂ ਕਰਨਗੇ, ਉਧਰੋਂ ਮੇਰਾ ਨਿਕਲ ਗਿਆ ਸਵੇਰੇ ਸਵੇਰੇ, ਇਹਨੇ ਕੈਮਰਾ ਲਾਇਆ ਸੀ, ਹੁਣ ਮੈਨੂੰ ਕੀ ਪਤਾ ਸੀ, ਮੇਰਾ ਤਾਂ ਜਲੂਸ ਕੱਢਤਾ ਸਾਰੇ ਪਿੰਡ 'ਚ ਬੀਬੀ ਇਹਨੇ। ਲੈ ਦੱਸ, ਚੱਲ ਉਹ ਤਾਂ ਹਰੇਕ ਦੀ ਹਵਾ ਪਾਸ ਹੁੰਦੀ ਹੈਗੀ, ਐਂ ਥੋੜ੍ਹੋ ਕਰਦੇ ਹੁੰਦੇ ਨੇਗੇ, ਇਹਨੇ ਤਾਂ ਹੁਣ ਭਾਈ ਤੇਰੀ ਜਮੀ ਬੇਇੱਜ਼ਤੀ ਕਰਤੀ। ਤੂੰ ਸੁੱਖਿਆ ਮੇਰੀ ਗੱਲ ਸੁਣ ਪੁੱਤ, ਇਹਦਾ ਕਿਤੇ ਦਿਮਾਗ ਦਮੁਗ ਤਾਂ ਨਹੀਂ ਹਿੱਲ ਗਿਆ ਡੁੱਬਣੀ ਦਾ, ਹੈਂ? ਆਪਾਂ ਜੱਸੀ ਨੂੰ ਨਾ ਬੁਲਾ ਕੇ ਦੇਖ ਲਈਏ ਕੁੜੀ ਨੂੰ। ਉਹ ਬੀਬੀ ਜਿਹੋ ਜਿਹੇ ਲੱਛਣ ਕਰਦੀ ਹੈ ਨਾ, ਤੇਰੀ ਗੱਲ ਸਹੀ ਹੈ, ਮੈਨੂੰ ਤਾਂ ਸਾਲਾ ਆਪ ਲੱਗਦਾ ਤੇ ਦਿਮਾਗ 'ਚ ਫਰਕ ਪੈ ਗਿਆ। ਐਂ ਕਰੀਏ ਭੈਣ ਨੂੰ ਬੁਲਾਈਏ, ਹੁਣ ਤਾਂ ਪਾਣੀ ਸਿਰ ਤੋਂ ਲੱਗ ਗਿਆ। ਮੈਂ ਤਾਂ ਕਹਿੰਦੀ ਹਾਂ ਤੂੰ ਜੱਸੀ ਨੂੰ ਫੋਨ ਕਰ ਦੇ, ਇਹਨੂੰ ਡੁੱਬਣੀ ਨੂੰ ਚੱਕ ਕੇ ਨਾ ਤਾਂ ਨੌਲੇ ਠੋਕਾਂਗੇ, ਉੱਥੇ ਲਾ ਦਾਂਗੇ ਜਿਹੜੇ 10 ਰੁਪਏ ਲਾ ਦੇ, ਜਿਹਦੀ ਖੋਪੜੀ ਕਿ ਨਾ ਸਿੱਧੀ ਹੋ ਜੂਗੀ। ਹਾਂ ਮੈਨੂੰ ਲੱਗਦਾ ਬੀਬੀ ਭੈਣ ਦੀ ਰਹਿ ਲੈ ਗਏ ਨਾ,
अगला देखी जांदा उत्थे बैठा भी कित्थे कित्थे चीजां पईआं ने कित्थे अलमारियां ने कित्थे सिउना पिआ अगले दा। देख सुखे भाई मेरी तां विवाह हो गई पुत्त, तू जस्सी भैण नूं फोन कर। चल बीबी ऐ करदा जस्सी नूं बुलाइए, होर ओह सियाणी आ फिर भी है, बुला लैन तूं, हां ले दाखल कर दांगे आपां। होर बीबी मैं ला करदा भैण नूं फोन, होर भैण नूं बुलाइए। हां सत श्री अकाल भैणे। सत श्री अकाल वीर। और भैणे किवें ठीक है? वधिया ठीक ठाक वीर, तुसी सुनाओ। बस असी तां ठीक ही आ, पुछना कुछ भैणे, असी तां दुखी हो रहे आ। की गल हो गई भैणे? तू ऐ कर, सारे काम छड्ड के ना इत्थे घरे आ जा। घरे आ जा? बीबी ठीक है? ओ बीबी तां ठीक है, आ बीबी तां मेरे कोल ही बैठी है बेचारी। अच्छा। ओ भैणे तू ऐ कर, तेन फोन ते नहीं दसदा मैं, तू घरे आ जा, तेन सारी गल समझा दांगे, अहीं तां बहुत तंग होए आ इत्थे। चल कोई नहीं, निकलना तां मेरा बहुत औखा है, पर हुण तू डरा ही दित्ता, मैनूं कम छड्ड के आउणा ही पैणा, कोई नहीं फिर मैं पहुंचदी आ। हां भैणे ऐ कर, छेती तों छेती ना घरे आ जा, जीजे नूं मैं कह दूंगा, जे कहिंदी आ फोन कर दिंदा वां। चल कोई नहीं, फोन तां फिर मैं आप ही कर लैंदी आ। हां भाजी नूं कह के ना, जे कहिंदी मैं लैण आ जाणा। नहीं नहीं तूं कित्थे लैण आएगा, मैं हुण आई वेख तूं। चल फिर ऐ कर भैणे, आ जा छेती तों छेती घरे पहुंच जा। हाँ ठीक है। लै बीबी करता जस्सी नूं फोन, आ लैण देनू ते इहदा करदे आ इलाज फिर। हाँ देख पुत्त, तेरे कल्ले दे वस दी गल नहीं हैगी, कल्ले नूं तां इह टिच करके नहीं जाणदी तेनूं, इहनूं तां कमला बना रख्या तूं। चल कोई गल नहीं, भैण आउंदी है सियाणी है नाले। हाँ लै मसां ही पहुंची आ मैं तां घर अज। ਪਾਪੀ ਦਾ ਖੜੀ ਹੈ। ਖੜੀ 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 ਜੱਸੀ, ਉਹ ਕੀ ਹੋ ਗਿਆ? ਉਹ ਦੋਸਤੋ ਮੇਰੀ ਨਨਾਣ ਆਈ ਆ, ਆ ਦੇਖੋ। ਪਾਪੀ ਬੰਦ ਕਰ, ਉਹ ਇਹ ਜਰਾ ਸ਼ਰਮੀਲੀ ਆ ਥੋੜੀ ਜੀ। ਉਹ ਕੀ ਹੋ ਗਿਆ? ਨੀ ਭਾਬੀ ਆ ਕੀ ਕਰਨ ਲੱਗੀ ਸੈਂ? ਹਾਏ ਵੀਡੀਓ ਬਣਾਉਣ ਦੀ, ਕੀ ਹੋ ਗਿਆ? ਨੀ ਨਾ ਭਾਬੀ, ਮੈਨੂੰ ਨਾ ਵਿੱਚ ਵਿਖਾ ਦੀ ਕਿਤੇ, ਮੈਨੂੰ ਤਾਂ ਉਹਨੇ ਘਰ ਨਹੀਂ ਵੜਨ ਦੇਣਾ। ਦੱਸ ਵਲੌਗ 'ਚ ਪਤਾ ਕਿੰਨੇ ਮੇਰੇ ਫੋਲੋਵਰ ਨੇ? ਉਹ ਭਾਬੀ ਉਹ ਨਹੀਂ ਮੈਨੂੰ ਪਤਾ, ਚੱਲ ਤੇਰੇ ਫੋਲੋਵਰ ਹੋਣਗੇ, ਸਾਡੇ ਨਹੀਂ ਪਸੰਦ ਕਰਦੇ, ਮੈਨੂੰ ਤਾਂ ਫੋਟੋ ਨਹੀਂ ਖਿਚਾਣ ਦਿੰਦੇ ਕਿਤੇ। ਚੱਲ ਠੀਕ ਆ, ਆ ਜਾ। ਚੱਲ ਚੰਗਾ ਭਾਬੀ, ਚੰਗਾ ਆ ਜਾਓ। ਚੱਲ ਅੰਦਰ ਆਉਂਦੀ ਮੈਂ, ਤੇਰੀ ਮਰਜ਼ੀ। ਚੱਲ ਸ਼ੁਕਰ ਹੈ ਮਿਲਦੀ ਆ ਗਈ। ਸਤਿ ਸ਼੍ਰੀ ਅਕਾਲ ਬੀਬੀ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਪੁੱਤ? ਹਾਂ ਬੀਬੀ ਮੈਂ ਤਾਂ ਠੀਕ ਆ, ਤੁਸੀਂ ਸੁਣਾਓ ਆਪਣੀ? ਬਸ ਠੀਕ ਹੈ ਪੁੱਤ, ਵਧੀਆ, ਜਿਹੜਾ ਟਾਈਮ ਨਿਕਲੀ ਜਾਂਦਾ ਗਾ, ਤੈਨੂੰ ਹੀ ਡੀਕ ਦਿੱਤੀ ਮੈਂ ਤਾਂ। ਬੀਬੀ ਕੀ ਗੱਲ, ਕੱਲ੍ਹ ਮੈਨੂੰ ਵੀਰ ਸੁੱਖੇ ਨੇ ਫੋਨ ਕੀਤਾ ਸੀ, ਮੈਂ ਤਾਂ ਡਰ ਗਈ, ਮੈਂ ਕਿਹਾ ਬੀਬੀ ਠੀਕ ਹੋਵੇ ਸਹੀ, ਕੀ ਗੱਲ ਹੋਈ ਸੀ? ਆਹੋ ਮੈਂ ਹੀ ਕਰਾਇਆ ਸੀ ਪੁੱਤ ਫੋਨ, ਆ ਦੇਖ ਲੈ ਪੁੱਤ, ਤਾਂ ਦੇਖ ਲਿੱਤਾ, ਤੈਨੂੰ ਆਉਂਦੀ ਨੂੰ ਇਹ ਗੇਟ 'ਤੇ ਘੇਰ ਲਿਆ, ਨਾ ਕੋਈ ਖੈਰ ਨਾ ਕੋਈ ਸੁੱਖ ਹੈ, ਰਾਜੀ ਨਾ ਬਰਾਜੀ। ਇਹਨੇ ਤੱਕ ਨਾ ਅਸੀਂ ਇੰਨਾ ਤਪਾਏ ਹੋਏ ਹਾਂ ਪੁੱਤ, ਪੁੱਛਣਾ ਕੁਛ ਨਾ ਸਾਨੂੰ, ਰੋਟੀ ਦਾ ਨਾ ਟੁੱਕ ਦਾ, ਭੁੱਖੇ ਤਿਹਾਏ ਬੈਠੇ ਰਹਿੰਦੇ ਹੈਗੇ, ਬਸ ਕੀ ਦੱਸਾਂ ਤੈਨੂੰ। ਵੀਰ ਸੁੱਖੇ ਨੇ ਫੋਨ ਕੀਤਾ ਜਦੋਂ ਕੱਲ੍ਹ ਮੈਨੂੰ, ਮੈਂ ਤਾਂ ਇੱਕਦਮ ਡਰ ਗਈ ਪਹਿਲਾਂ, ਮੈਂ ਕਿਹਾ ਪਤਾ ਨਹੀਂ ਘਰ ਖੈਰ ਸੁੱਖ ਹੋਵੇ ਸਹੀ, ਕਾਹਦੇ ਲਈ ਮੈਨੂੰ ਸੱਦ ਲਿਆ ਇੱਕਦਮ, ਹੁਣ ਵੀਰ ਕਿੱਥੇ ਹੈ? ਵੀਰ ਤਾਂ ਪੁੱਤ ਅੰਦਰੇ ਪਿਆ ਹੋਣਾ, ਆਉਂਦਾ ਹੋਣਾ ਮੈਨੂੰ ਲੱਗਦਾ, ਹਾਕ ਮਾਰ ਲਾ ਉਹਨੂੰ, ਬੁਲਾ ਲਾ। ਵੀਰ ਵੀਰ ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ, ਹੋਰ ਆ ਗਈ ਜੱਸੀ? ਹਾਂ ਵੀਰ ਆ ਗਈ। ਹੋਰ ਭੈਣੇ ਘਰ ਸਾਰੇ ਠੀਕ ਨੇ? ਸਭ ਠੀਕ ਠਾਕ ਨੇ, ਤੁਸੀਂ ਸੁਣਾਓ ਆਪਣੀ। ਉਹ ਭੈਣੇ ਕੀ ਦੱਸੀਏ ਅਸੀਂ ਤੈਨੂੰ, ਅਸੀਂ ਤਾਂ ਨਾ ਮਾਂ ਪੁੱਤ ਬਹੁਤ ਜ਼ਿਆਦਾ ਦੁਖੀ ਕੀਤੇ ਹੋਏ ਹਾਂ। ਕੀ ਗੱਲ ਹੋ ਗਈ ਇਹੋ ਜਿਹੀ ਵੀਰ? ਉਹ ਆ ਤੇਰੀ ਭਰਜਾਈ ਹੈ ਨਾ, ਸਵੇਰੇ ਫੋਨ ਫੜ ਲੈਂਦੀ ਹੈ ਅਤੇ ਵੀਡੀਓ ਬਣਾਉਣ ਲੱਗ ਜਾਂਦੀ ਹੈ, ਫਿਰ ਇਹ ਵੀ ਨਹੀਂ ਦੇਖਦੀ ਵੀ ਬੰਦਾ ਕਿੱਥੇ ਬੈਠਾ ਕੀ ਕਰ ਰਿਹਾ। ਉਹ ਸਾਡਾ ਤਾਂ ਨਾ ਇਹਨੇ ਸਾਰੇ ਪਿੰਡ ਦੇ ਵਿੱਚ ਜਲੂਸ ਕੱਢਿਆ ਪਿਆ, ਆ ਸ਼ਰੀਕਾ ਸਾਡੇ ਤੇ ਬੀਬੀ ਨੂੰ ਪੁੱਛ ਕਿਵੇਂ ਹੱਸਦਾ, ਅਤੇ ਪਿੰਡ 'ਚ ਜਿੱਥੇ ਵੀ ਜਾਂਦੇ ਹਾਂ ਆ ਲੋਕ ਗੱਲਾਂ ਕਰਦੇ ਨੇ ਵੀ ਆ ਇਹਨਾਂ ਦੀ ਬਹੂ ਨਾ ਆ ਕੀ ਵਲੌਗ ਜੇ ਤੇ ਵੀਡੀਓ ਬਣਾਉਂਦੀ ਰਹਿੰਦੀ ਹੈ। ਤਾਂ ਹੀ ਵੀਰ ਆਉਂਦੇ ਹੀ ਭਾਬੀ ਨੇ ਮੈਨੂੰ ਚੱਕ ਲਿਆ ਫੋਨ ਫੜ ਕੇ, ਮੈਂ ਤਾਂ ਅੱਗੇ ਲਫਾਫਾ ਕਰਕੇ ਬਚੀ ਹਾਂ, ਮੈਨੂੰ ਨਹੀਂ ਸੀ ਪਤਾ ਵੀ ਆਹ ਪੰਗਾ ਪਿਆ ਹੋਇਆ।
वो भैने बड़ी वधिया रही, तेनू पता है भाजी के सुभा का, कल उन्हें तो तेरी जान भी नहीं छड़नी, मुड़ के फिर मैं ते बीबी भाजी के हाथ जोड़ते फिरते। देख पुत जसी हूँ तो ना बाथरूम भी नहीं डुबनी ने छे, जे उ बाथरूम कर जाऊगा ना सुखा मगर आए भजूगी कीड़े वाले कुत्ते वग मोबाइल लैके, ये कोई तरीका ती भैन का है? मैं तो ना तेरिया ताइया चाचिया के बिच इन्हें नक् कट के नहीं तुरन जोगरी छी पुछ ना कुछ, हूं तो पुत मैं बहुत अक्की पीबी चुप करा बीबी इनी दुखी हुई पी है, गल गल रोन लग जाती भैने, मैं हाथ जोड़ना को हल करके जा, नहीं तो अं घर छड़ के ना किते ना किते ही तुर जाना। कोई नहीं बीबी तू मन ना भैड़ा कर, ये तो घर घर की कहानी हुई पई है, हुण तो सारे पासे यही अग मच्छी पई है, तुसी ना मन भैड़ा करो, कोई गल नहीं करदी हां मैं भाभी नाल भी गल, साडा हल करके जा पुत, साडा जरूर हल कर, कोई कड लदा। चल भैणे तू इंज कर, आ बीबी नूं चुप करा, मैं लभना वा डंगर नूं किते मोबाइल लैके लगी होनी है, तिरली चाह पानी बनाउंदी है, जे नहीं बनाउंदी तां मैं आप बना के दे ना, जसिन चाह करके दिंदी है पुत, तू बैठ दो ने, तू जा उन्ने तां किथे चाह बना के देनी है, जा तू। हाँ वेख लै भैने आ बीबी किवें रोंदी गई है, हैं वो नूं दा काम हुंदा है वी सस नूं मंजे ते बाह के आराम कराना, ते वो विचारी आ सारे घर दे काम करदी फिरदी आ, रोए ना तां होर की करे। भैने मैं तैनूं इक्को ही गल कहिंदा वा, जिवें मर्जी कर, इहदा जां तां इलाज करा जां इहनूं समझा के जा, हुण जे आई है तूं। वेख वीरा मैं तां तैनूं इक गल दसनी आ, ना तां भाभी नूं कोई धमाकी है ते ना भाभी नूं कोई कसर है, ये तां सोशल मीडिया दा कीड़ा है जिहड़ा अजकल घर घर वड़िया होया, ये कढ़ना सौखा नहीं, ये तां हुण सारे पासे फैल गई बीमारी। ओ भैणे ओह तां तेरी गल सही है, हुण साडे समझाया तां समझदी कोनी गी, वेख लै भैणे तू एक करी समझा के वेख लै जे समझदी है, नहीं तो फिर ये मर्जी है जिवें चलता है फिर इवें तो चली ही जाता है। चल कोई नहीं वीर मैं करदी हाँ भाभी नाल गल, जे भाभी दे पल्ले कुछ पै गया। चल भैणे ऐ कर गर्मी चो आई है, आ जा मेरे वाले अंदर एसी वाले बहिने, बीबी चाह लैके आती है, आ जा अंदर। भैने कुलदीप नहीं वेखी कि ना, मैनू तो नहीं दिसे, मैं तो आप छत छुत्ते वेख के आया, वो मैनू लगता है फोन लैके ना किसी पासे निकल गई है सवेरे सवेरे, तो मेरी गल सुन बीबी गई है हवेली च डंगराल, तू ए कर मेरे ना हवेली चल, कोई जरूरी गल करनी आप ना हो चुके वीडियो बना दे अपनी। चल फिर हाँ हवेली चल, बीबी उठी है। चल ठीक है हाँ चल। ਉਹ ਲੱਗੀ ਆ ਬੀਬੀ ਕੰਮ ਬਾਲਾ ਹੀ ਭਾਬੀ ਨੇ ਤਾਂ ਤੁਹਾਨੂੰ ਦੁਖੀ ਕੀਤਾ ਹੋਇਆ। ਭੈਣੇ ਤਾਂ ਹੀ ਤਾਂ ਤੈਨੂੰ ਮੈਂ ਇੱਥੇ ਲੈ ਕੇ ਆਇਆ, ਮੈਂ ਤੈਨੂੰ ਉਹੀ ਤਾਂ ਗੱਲ ਕਹਿਣ ਡਿਆ, ਇਹ ਗੱਲ ਆ ਬੜੀ ਪਰਦੇ ਨਾ ਕਰਨ ਵਾਲੀ, ਅਤੇ ਉਹ ਬੀਬੀ ਆ, ਚੱਲ ਆ ਜਾ ਸਮਝਾਉਣਾ ਤੈਨੂੰ ਮੈਂ ਸਾਰੀ ਗੱਲ। ਚੱਲ ਬੀਬੀ ਹਾਂ ਐਂ ਕਰ, ਇਹ ਬੌਕਰ ਨੂੰ ਪਰਾਂ ਰੱਖ। ਕੀ ਹੋ ਗਿਆ? ਭੈਣੇ ਇੱਧਰ ਚੱਲੋ, ਆ ਜਾ ਬੀਬੀ ਪਰਾਂ ਹੋ ਜਾ, ਬੀਬੀ ਉੱਪਰ ਨੂੰ ਹੋ ਜਾ। ਉਹ ਬੀਬੀ ਉਹ ਮੈਂ ਤਾਂ ਭੈਣ ਨੂੰ ਇੱਥੇ ਤਾਂ ਲੈ ਕੇ ਆ ਗਿਆ, ਆ ਤੈਨੂੰ ਪਤਾ ਥਾਂ ਥਾਂ 'ਤੇ ਤਾਂ ਕੁਲਦੀਪ ਨੇ ਕੈਮਰੇ ਲਾਏ ਹੋਏ ਨੇ, ਉਹ ਸ਼ਰੀਕੇ ਦੀ ਗੱਲਬਾਤ ਹੈ ਪਰਦੇ ਨਾ ਕਰਨ ਵਾਲੀ, ਤਾਂ ਕਰਕੇ ਮੈਂ ਕਿਹਾ ਕਿਤੇ ਉਹ ਨਾ ਹੋਏ ਨੈੱਟ 'ਤੇ ਚਾੜ ਕੇ ਆਪਣਾ ਜਲੂਸ ਕੱਢ ਦੇ ਅਤੇ ਉਹਨਾਂ ਦੇ ਨਾਲ ਡਾਂਗ ਸੋਟਾ ਖੜਕਾ ਦੇ ਆਪਣਾ। ਬੜਾ ਸਿਆਪਾ, ਕੀ ਗੱਲ ਉਹ ਤੁਹਾਡਾ ਕੀ ਬਣਿਆ ਰੌਲਾ ਵੱਟ ਦਾ? ਭੈਣੇ ਰੌਲਾ ਕੀ ਬਣਨਾ ਹੈ, ਮੇਰੀ ਗੱਲ ਸੁਣ, ਉਹ ਜਿਹੜਾ ਬਾਪੂ ਵਾਲਾ ਕਿੱਲਾ ਨਹੀਂ ਸੀ, ਉਹ ਚਾਚੇ ਰਾਣੇ ਦੱਬਿਆ ਹੋਇਆ, ਉਹਨੂੰ ਸਾਂਭਦੇ ਹੁੰਦੇ ਸੀ, ਤੇ ਉਹ ਜਿਹੜਾ ਉਹ ਆਪਾਂ ਨੂੰ ਉਹਦੇ ਚੋਂ ਹਿੱਸਾ ਨਹੀਂ ਦਿੰਦੇ, ਤੇ ਇਸ ਕਰਕੇ ਨਾ ਮੈਂ ਤੇ ਬੀਬੀ ਨੇ ਇੱਕ ਸਕੀਮ ਲਾਈ ਹੈ ਵੀ ਉਹਨਾਂ ਕੋਲ ਉਹ ਕਿੱਲਾ ਕਿਵੇਂ ਛਡਵਾਉਣਾ ਹੈ। ਅੱਛਾ ਇੱਥੇ ਮੀਟਿੰਗਾਂ ਹੁੰਦੀਆਂ ਪਈਆਂ ਨੇ? ਨਹੀਂ ਤੇਰਾ ਬਾਈ ਜੇ ਬੇੜਾ ਨਹੀਂ ਅਣਹੋਈਏ ਨਹੀਂ, ਤੂੰ ਇੱਥੇ ਵੀ ਮੱਚ ਗਈ ਆ ਗਈ। ਕੀ ਹੋ ਗਿਆ? ਉਹ ਮੇਰੀ ਗੱਲ ਸੁਣ, ਇਹ ਲਾਈਵ ਸੀ ਕਿ ਵੀਡੀਓ ਬਣਾਉਣ ਦਈ ਸੈਂ? ਨਹੀਂ ਵੀਡੀਓ ਬਣਾਈ ਹੁਣ ਮੈਂ ਪਾਉਂਗੀ ਕਿ ਚਾਚੇ ਦੀ ਗੱਲ ਕਰਦੀ ਸੀ ਪਿੰਡ ਵਾਲੇ ਦੀ? ਉਹ ਤਾਂ ਬੀਬੀ ਆਪਣੇ ਚਾਚੇ ਦੀ ਗੱਲ ਕਰਦੀ ਹੈ, ਪਹਿਲਾਂ ਮੈਨੂੰ ਐ ਦੱਸ ਵੀ ਤੇਰੇ ਆ ਖੋਪੜ 'ਚ ਗੋਹਾ ਭਰਿਆ ਹੋਇਆ ਹੈ? ਵੀਡੀਓ ਮੈਂ ਤਾਂ ਕਹਿੰਦੀ ਸੁੱਖਿਆ ਦੀ ਗੁੱਤ ਨਾ ਮੋਚਣੀ ਪੈ ਜੇ ਮੈਨੂੰ, ਫੇਰ ਨਾ ਕਹੀਂ ਵੀ ਗੋਡਿਆਂ ਥੱਲੇ ਧਰ ਲਈ। ਮੇਰੀ ਗੱਲ ਸੁਣ ਲੈ,
ਇਹਨੂੰ ਡਿਲੀਟ ਕਰ ਮਾਤਾ ਕਹਿੰਦੀ ਇਹਨੂੰ ਫੜੇ ਲੈ ਨਹੀਂ ਤੇ ਆ ਜੁੱਤੀ ਵੇਖ ਲੈ ਕਿਵੇਂ ਤੇਰੇ ਸਿਰ 'ਚ ਵਰੇਗੀ ਡਿਲੀਟ ਕਰ ਇਹਨੂੰ ਕਿਉਂ ਕਰ ਡਿਲੀਟ ਮੈਨੂੰ ਜਦੋਂ ਵੇਖੋ ਤੁਸੀਂ ਲੜਦੇ ਹੀ ਰਹਿੰਦੇ ਜੇ ਕਦੇ ਮਾਤਾ ਤੂੰ ਗਾਲਾਂ ਕੱਢਦੀ ਆ ਕਦੇ ਇਹਨੂੰ ਸੱਦ ਲੈ ਮੇਰੇ ਨਾਲ ਲੜਨ ਨੂੰ ਕਦੇ ਇਹ ਹੋ ਗਿਆ ਮੇਰੇ ਦੁਆਲੇ ਜੁੱਤੀ ਲਾ ਕੇ ਮੈਂ ਤਾਂ ਰਹਿੰਦੀ ਨਹੀਂ ਮੈਂ ਤਾਂ ਆਪਦੇ ਪੇਕੇ ਜਾਊਂ ਹੁਣ ਨਹੀਂ ਤੂੰ ਪੇਕੇ ਉੱਜੜ ਜਾ ਸਾਡਾ ਖੇੜਾ ਸੁੱਟੂ ਅਸਤਾ ਦੋ ਪਕਾਵਾਂਗੇ ਦੋ ਖਾਵਾਂਗੇ ਮੈਂ ਵੀਡੀਓ ਡਿਲੀਟ ਨਹੀਂ ਕਰਦੀ ਨਾਲੇ ਦਿਖਾਉਂਗੀ ਜਾ ਕੇ ਮੈਂ ਵੇਖੀ ਉਹ ਬੀਬੀ ਆ ਮਰਵਾਏਗੀ ਯਾਰ ਮੈਂ ਤਾਂ ਕਹਿੰਦਾ ਫੜ ਲੈ ਇਹਨੂੰ ਫੜ ਲੈ ਤੇ ਕੋਈ ਨਹੀਂ ਹੈਗਾ ਤੋੜ ਦੇ ਲੱਤ ਇਹਦੀ ਫੜ ਕੇ ਕਿਉਂ ਤੋੜ ਦੇ ਲੱਤ ਹੁਣ ਤੁਸੀਂ ਲੱਗ ਦਿੱਤਾ ਸੀ ਉਹ ਬੀਬੀ ਲੱਤ ਕਿੱਥੇ ਤੋੜ ਦਾਂਗਾ ਉਦੋਂ ਪਹਿਲਾਂ ਕੈਮਰਾ ਚਲਾ ਕੇ ਮਰਵਾ ਦੇਗੀ ਮੈਨੂੰ ਉਹ ਤੂੰ ਐ ਕਰ ਜਾ ਘਰ ਜਾ ਅਸੀਂ ਆਉਂਦੇ ਆ ਜਾ ਜਾ ਘਰ ਵਗ ਜਾ ਵਧੀਆ ਰਹੇਗੀ ਵਲੌਗ ਤਾਂ ਬਣਾਉਂਗੀ ਜਾ ਬਣਾਈ ਜਾ ਮਗਰੋਂ ਲੈ ਓਏ ਆ ਵੀਡੀਓ ਕਰਦੀ ਡਿਲੀਟ ਕਿਤੇ ਚੜਾ ਦੇ ਮੈਂ ਨਹੀਂ ਕਰਦੀ ਉਹ ਵੀਰ ਮੈਨੂੰ ਤਾਂ ਘਰ ਛੱਡਿਆ ਮੇਰੇ ਇਹਨੇ ਤਾਂ ਮੈਨੂੰ ਚਾਚੇ ਰਾਣਾ ਵਰਤਣ ਜੋਗੀ ਵੀ ਨਹੀਂ ਛੱਡਣਾ ਆ ਵੇਖ ਲੈ ਬੀਬੀ ਉਹੀ ਗੱਲ ਹੋ ਗਈ ਨਾ ਜਿਹੜੀ ਗੱਲ ਤੋਂ ਡਰਦੇ ਸੀ ਭੈਣ ਚੋਂ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਕੈਮਰਾ ਲਾ ਕੇ ਕਦੋਂ ਖੜ ਗਈ ਜਾਣ ਕੇ ਦੇਖ ਲਓ ਬੀਬੀ ਮੈਨੂੰ ਤਾਂ ਮੇਰੇ ਘਰ ਤੋਰੋ ਮੈਂ ਨਹੀਂ ਰਹਿੰਦੀ ਇਹ ਤਾਂ ਮੈਨੂੰ ਵੀ ਮਰਵਾਏਗੀ ਵਿੱਚ ਕਿਤੇ ਸੁੱਖਾ ਕੱਲਾ ਕਹਿ ਰਿਹਾ ਜਿਹੜੇ ਸਰੀਕੇ ਨਾਲ ਮਾੜੀ ਮੋਟੀ ਬਣ ਦਿੱਤੀ ਇਹਨੇ ਤਾਂ ਉਹ ਵੀ ਉਹ ਕਰਤੀ ਬੀਬੀ ਮੇਰੀ ਗੱਲ ਸੁਣੋ ਮੈਂ ਭੈਣ ਨੂੰ ਨਾ ਇਹਦੇ ਘਰੇ ਛੱਡ ਕੇ ਆਉਣਾ ਵਾ ਛੱਡਿਆ ਪੁੱਤ ਹੋਰ ਹੁਣ ਇਹਦਾ ਇੱਥੇ ਵਿਚਾਰੀ ਦਾ ਤੇ ਇਹਨੂੰ ਵੀ ਇੱਥੇ ਚਾਚੇ ਕਹਿਣਾ ਕੂਣ ਬੋਲਣ ਜੋਗਾ ਨਹੀਂ ਛੱਡਣਾ ਇਹਨੇ ਜਿਹੜਾ ਮਾੜਾ ਮੋਟਾ ਹੁੰਦੀ ਹੈ ਦੇਖ ਸੁੱਖਿਆ ਆਪਾਂ ਤਾਂ ਬਦੀਨ ਹੋ ਰਹੇ ਆ ਪੁੱਤ ਆਪਾਂ ਕੁੜੀ ਦਾ ਘਰ ਤਾਂ ਨਾ ਜਾੜੀਏ ਹੋਰ ਭੈਣੇ ਵੇਖ ਤੂੰ ਵੀ ਸਮਝਾ ਕੇ ਵੇਖ ਲਿਆ ਬੀਬੀ ਨੇ ਵੀ ਸਮਝਾ ਲਿਆ ਮੈਂ ਵੀ ਸਮਝਾ ਲਿਆ ਉਹ ਇਹਦੇ ਖੋਪੜ 'ਚ ਨਹੀਂ ਵੜਨੀ ਗੱਲ ਇਹ ਕੀੜਾ ਨਹੀਂ ਨਿਕਲਦਾ ਚੱਲ ਮਰਨ ਦੇ ਇਹਨੂੰ ਜਿਹੜੀ ਬਣੇਗੀ ਵੇਖੀ ਜਾਏਗੀ ਚੱਲ ਭੈਣੇ ਤੈਨੂੰ ਛੱਡ ਕੇ ਆ ਚੱਲ ਚੱਲ ਚਲੋ ਚੱਲ ਛੱਡ ਕੇ ਆ ਪਾਣੀ ਪੀ ਆਪਦੇ ਘਰੇ ਜਾ ਪੁੱਤ ਖੈਰ ਸੁੱਖ ਨਾਲ ਸਾਡਾ ਨਹੀਂ ਰੰਡੀ ਰੋਣਾ ਮੁੱਕਣਾ ਚੱਲ ਚੰਗਾ ਬੀਬੀ ਮੈਂ ਜਾਣੀ ਆ ਫਿਰ ਜਾਣਾ ਪੁੱਤ ਹੋਰ ਦੇਖੀ ਦੋ ਦਿਨ ਸੁੱਖ ਦੇ ਲਿਕੜ ਗਏ ਤੇ ਤੂੰ ਆਈ ਹੋਈ ਤੀ ਮਾੜਾ ਮੋਟਾ ਦਿਮਾਗ ਜਿਹਾ ਹੋ ਗਿਆ ਸੀਗਾ ਹੈ ਪੁੱਤ ਛੇਤੀ ਗੇੜਾ ਮਾਰ ਲਈ ਚੰਗਾ ਐਂ ਕਰ ਪੁੱਤ ਆ ਤੂੰ ਨਾ 500 ਰੁਪਈਆ ਲੈ ਜਾ ਕੋਈ ਚੀਜ਼ ਲੈ ਜੀ ਕੋਈ ਫਲ ਫਲੂਟ ਚੰਗਾ ਪੁੱਤ ਰਹਿਣ ਦੇ ਬੀਬੀ ਮੈਂ ਨਹੀਂ ਕੋਈ ਨਾ ਮੈਂ ਕਿਹੜਾ ਬਹੁਤੇ ਦਿੰਦੀ ਹਾਂ ਧੀਏ ਤੈਨੂੰ ਮੈਂ ਕਿਹੜਾ ਬਹੁਤੇ ਦਿੰਦੀ ਹਾਂ ਕੋਈ ਨਾ ਪੁੱਤ ਐਂ ਨਹੀਂ ਕਰਦੇ ਹੁੰਦੇ ਇਹ ਤਾਂ ਮਾਵਾਂ ਦਾ ਪਿਆਰ ਹੁੰਦਾ ਪੁੱਤ ਨਾ ਇਹ ਤਾਂ ਪਿਆਰ ਹੈ ਪੁੱਤ ਦੇਖਾ ਐਂ ਨਹੀਂ ਕਰ ਦਿੰਦੇ ਇਹ ਡੁੱਬਣੀ ਜੇ ਠੀਕ ਹੋ ਜੇ ਚੱਲ ਕੋਈ ਨਾ ਜੇ ਮਾੜੀ ਮੋਟੀ ਲੋਟ ਹੋ ਗਈ ਨਾ ਮਾਰਾਂਗੇ ਤੇਰੇ ਲਵੇ ਗੇੜਾ ਚੰਗਾ ਬੀਬੀ ਮੇਰੀ ਸੁਣ ਗੱਲ ਆ ਭਾਬੀ ਨੂੰ ਤਾਂ ਪਿਆਰ ਨਾਲ ਹੀ ਸਮਝਾ ਲਓ ਇਸ ਤਰ੍ਹਾਂ ਨਹੀਂ ਇਹਨੇ ਸੁਧਰਨਾ ਕੀੜਾ ਤਾਂ ਬਹੁਤ ਜ਼ਿਆਦਾ ਉਹਦੇ ਸਿਰ 'ਚ ਵੜ ਚੁੱਕਿਆ ਹੈ ਇਹ ਵੀਡੀਓ ਦਾ ਉਹਨੂੰ ਤਾਂ ਪਿਆਰ ਪੁੱਛੇ ਨਾ ਸਮਝਾ ਕੇ ਵੇਖ ਲਓ ਬਸ ਦੇਖਦੇ ਹਾਂ ਪੁੱਤ ਹੁਣ ਜੇ ਤੇਰੀ ਗੱਲ ਦੇਖੂੰ ਤੂੰ ਇੰਨਾ ਸਮਝਾ ਕੇ ਗਈ ਆ ਜੇ ਤੇਰੀ ਗੱਲ ਮਾੜੀ ਮੋਟੀ ਕੋਈ ਦਿਲ 'ਤੇ ਲਾਊਗੀ ਇਹਦੇ ਦਿਮਾਗ 'ਚ ਵੜੂਗੀ ਹੈਂ ਇਹਦੇ ਦਿਮਾਗ 'ਚ ਤਾਂ ਆਹ ਨਹੀਂ ਲਿਕੜਦਾ ਕੀੜਾ ਜਿਹੜਾ ਬੜਾ ਹੋਇਆ ਠੀਕਰਾ ਐਡਾ ਚੱਕੀ ਫਿਰਦੀ ਆ ਫੋਨ ਕੀ ਕਰੀਏ ਚੱਲ ਕੋਈ ਨਹੀਂ ਬੀਬੀ ਵੀਰ ਨੂੰ ਵੇਖਾਂ ਆ ਜਾ ਦੇਖ ਪੁੱਤ ਮੈਂ ਵੀ ਨਾ ਤੇਰੇ ਚਾਚੇ ਕੇ ਜਾ ਆਉਂਦੀ ਹਾਂ ਮਾੜਾ ਜਾ ਭੈਣੇ ਹਾਂ ਤੂੰ ਇੰਜ ਕਰ ਛੇਤੀ ਚੱਲ ਮੈਂ ਨਾ ਆਰਤੀਏ ਕੋਲ ਵੀ ਜਾਣਾ ਤੇ ਫਿਰ ਮੈਂ ਲੇਟ ਹੋ ਜਾਗਾ ਤੈਨੂੰ ਨਾਲੇ ਪਰ ਤੇਰੇ ਪਿੰਡ ਛੱਡ ਆਉਣਾ ਵਾ ਚੱਲ ਸੁੱਖੇ ਮੈਂ ਕਹਿੰਦਾ ਤੇਰੇ ਚਾਚੇ ਕੇ ਜਾ ਆਵਾਂ ਮਾੜਾ ਜਾ ਹੈ ਬੀਬੀ ਹਾਂ ਆ ਤੂੰ ਵਧੀਆ ਮੈਂ ਮੇਰੀ ਗੱਲ ਸੁਣ ਤੂੰ ਚਾਚੇ ਕੇ ਘਰੇ ਜਾ ਆ ਉਹ ਇਹਦਾ ਵੱਡਾ ਦਿਮਾਗ ਜਨਾਨੀ ਦਾ ਪਤਾ ਨਹੀਂ ਕਿਤੇ ਵੀਡੀਓ ਚੜਾਤੀ ਹੋਏ ਨਾਲੇ ਮੈਨੂੰ ਪਤਾ ਲੱਗ ਜੂ ਗੱਲਾਂ ਗੱਲਾਂ ਰਾਹੀਂ ਹਾਂ ਵੀ ਦੇਖਾ ਕੀ ਗੱਲਾਂ ਕਰਦੀਆਂ ਨੇ ਤੂੰ ਐ ਕਰ ਚਾਚੇ ਘਰੇ ਜਾ ਮੈਂ ਭੈਣ ਨੂੰ ਨਾ ਲਾ ਕੇ ਤੇ ਆਉਣਾ ਵਾ ਹੈ ਹਾਂ ਆਉਂਦਾ ਹੋਇਆ ਪੁੱਤ ਮਾੜਾ ਜਾ ਕਹਣਾ ਮੈਨੂੰ ਆਵਾਜ਼ ਮਾਰ ਲਈ ਜੇ ਤੂੰ ਸੱਜ ਰਿਹਾ ਆ ਗਿਆ ਛੇਤੀ ਮਾੜਾ ਜਾ ਚੰਗਾ ਚਾਚੇ ਕਰੋ ਹਾਂ ਹਾਂ ਆਉਂਦਾ ਬਿਠਾ ਦੇਵਾਂਗਾ ਅੱਛਾ ਆਉਂਦਾ ਹੋਇਆ ਬਿਠਾ ਦੇ ਚੱਲ ਭੈਣੇ ਚੱਲ ਆਏ ਗਏ ਸਾਰੇ ਆ ਜਾਓ ਦੋਸਤੋ ਹੁਣ ਕਰੀਏ ਗੱਲਾਂ ਅੱਜ ਮੈਂ ਇਕੱਲੀ ਆ ਘਰੇ ਸਰਦਾਰ ਜੀ ਗਏ ਆਪਦੀ ਭੈਣ ਨੂੰ ਛੱਡਣ ਮਾਤਾ ਗਈ ਆ ਗਵਾਂਢੀਆਂ ਘਰੇ ਅੱਜ ਨਹੀਂ ਕੋਈ ਘਰੇ ਹੈਗਾ ਮੌਜਾਂ ਕਰਾਂਗੇ ਇਕੱਲੇ ਜਾਣੇ ਸਾਰਾ ਦਿਨ ਗੱਲਾਂ ਕਰਾਂਗੇ ਅੱਜ ਲਓ ਜੀ ਦੋਸਤੋ ਅੱਜ ਆਪਾਂ ਲਾਈਵ 'ਤੇ ਬਹੁਤ ਹੋ ਲਿਆ ਹੁਣ ਆਪਾਂ ਵਲੌਗ ਬਣਾ ਲੈਂਦੇ ਹਾਂ ਹੈ ਅਤੇ ਨਾਲੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਦੱਸਿਓ ਤੁਸੀਂ ਅੱਜ ਮੈਂ ਬੈੱਡ 'ਤੇ ਨਵੀਂ ਚਾਦਰ ਵਿਛਾਈ ਆਇਆ ਦੱਸੋ ਵੀ ਮੇਰੇ ਬੈੱਡ ਦੀ ਚਾਦਰ ਕਿਵੇਂ ਦੀ ਆ ਬੀਬੀ ਮੈਂ ਤਾਂ ਭੈਣ ਨੂੰ ਕਿਹਾ ਸੀ ਤੈਨੂੰ ਗੱਡੀ 'ਤੇ ਛੱਡ ਆਉਂਦਾ
ਤੇ ਉਹ ਭੈਣ ਕਹਿਣ ਲੱਗੀ ਵੀ ਦੋ ਜਣੇ ਹਣੇ ਤੇ ਜਾਣਾ ਹੈ ਤੇ ਕਹਿੰਦੀ ਕੀ ਕਰਨੀ ਆ ਗੱਡੀ ਮੈਨੂੰ ਤਾਂ ਮੋਟਰਸਾਈਕਲ ਤੇ ਛੱਡਿਆ ਚੱਲ ਨਾਲੇ ਉਹਨੂੰ ਤੇਲ ਚੜਦਾ ਜੱਸੀ ਨੂੰ ਵਧੀਆ ਤੁਸੀਂ ਮੋਟਰਸਾਈਕਲ ਤੇ ਵਾਗੇ ਹਾਂ ਭੈਣ ਦਾ ਫਿਰ ਤੈਨੂੰ ਪਤਾ ਮੁੜ ਕੇ ਦਿਲ ਫਿਰ ਲੱਗ ਜਾਂਦਾ ਗੱਡੀ 'ਚ ਤਾਂ ਅਸੀਂ ਤਾਂ ਮੈਂ ਲੈ ਕੇ ਨਹੀਂ ਗਿਆ ਫਿਰ ਗੋਲੀਆਂ ਗੂਲੀਆਂ ਖਾਂਦੀ ਫਿਰੀ ਜਾਂਦੀ ਸਿਰ ਫੜ ਕੇ ਬਹਿ ਜਾਂਦੀ ਹੈਗੀ ਹਾਏ ਹਾਏ ਥੱਕ ਗਏ ਬੀਬੀ ਮੈਨੂੰ ਲੱਗਦਾ ਦਿਸਦੀ ਨਹੀਂ ਬਈ ਕਿਸੇ ਪਾਸੇ ਨਿਕਲੀ ਆ ਫਿਰ ਕੈਮਰਾ ਲੈ ਕੇ ਜਾਂ ਤਾਂ ਕੋਠੇ 'ਤੇ ਮੱਚਦੀ ਹੋਣੀ ਉਹ ਕੋਠੇ 'ਤੇ ਨਾ ਉੱਜੜੀ ਹੋਈ ਹੋਵੇ ਜਾਂ ਦੇਖ ਲਾ ਤੂੰ ਉੱਠ ਕੇ ਮਾੜਾ ਮੋਟਾ ਅੰਦਰ ਦੇਖ ਲਾ ਸਾਰਾ ਘਰ ਸਪੱਟ ਪਿਆ ਦਿਸਦੀ ਕਿਤੇ ਹੈ ਨਹੀਂ ਗੀ ਬੀਬੀ ਜਿਹੜੇ ਹਿਸਾਬ ਨਾਲ ਬੂਹੇ ਖੁੱਲ੍ਹੇ ਛੱਡੇ ਨੇ ਮੈਨੂੰ ਲੱਗਦਾ ਕਿ ਉਹਨਾਂ ਹੱਥ ਫੇਰ ਗਿਆ ਹੋਵੇ ਵੇਖਾਂ ਕੀ ਪਤਾ ਲੱਗਦਾ ਕੋਠੇ 'ਤੇ ਉੱਜੜੀ ਹੋਈ ਹੋਣੀ ਦੇਖ ਲਾ ਨਮਾਰੀਆਂ ਨਮੂਰੀ ਹੈ ਆ ਕੀ ਹੈ ਬੀਬੀ ਹਾਂ ਮਾੜਾ ਬੂਹਾ ਮਰ ਜਾਏ ਕੀ ਹੋ ਗਿਆ ਬੀਬੀ ਓ ਬੀਬੀ ਕੀ ਹੋ ਗਿਆ ਕੁਲਦੀਪ ਯਾ ਕੀ ਹੋ ਗਿਆ ਹਾਏ ਮੈਂ ਮਰ ਜਾ ਬੂਬਾ ਖੋਲ ਤੇ ਖੋਲ ਦੇ ਓ ਬੀਬੀ ਆ ਕੀ ਹੋ ਗਿਆ ਇਹਨੂੰ ਮੈਂ ਮਰ ਜਾ ਹਾਏ ਕੁੱਤ ਤੈਨੂੰ ਕੀ ਹੋ ਗਿਆ ਧੀਏ ਕੁਲਦੀਪ ਕੀ ਹੋ ਗਿਆ ਓਏ ਆ ਕੀ ਕਿੰਨੇ ਬੰਨੇ ਆ ਤੈਨੂੰ ਕੋਈ ਚੋਰ ਆਇਆ ਸੀਗਾ ਮੇਰਾ ਫੋਨ ਲੈ ਗਿਆ ਕੋ ਕਿ ਨਾਲੇ ਘਰੇ ਚੋਰੀ ਕਰਕੇ ਲੈ ਗਿਆ ਮੈਂ ਵਲੌਗ ਬਣਾਉਂਦੀ ਸੀ ਓ ਤੇਰਾ ਬਹਿ ਜੇ ਬੇੜਾ ਬੀਬੀ ਉਹੀ ਗੱਲ ਹੋ ਗਈ ਨਾ ਜਿਹੜੀ ਗੱਲ ਤੋਂ ਆਪਾਂ ਡਰਦੇ ਸੀ ਦੇਖ ਲੈ ਮੈਂ ਤਾਂ ਕਹਿੰਦੀ ਹੁੰਦੀ ਸੀ ਨਾ ਵੀ ਨਾ ਤੂੰ ਮਰੇਂਗੀ ਨਾਲੇ ਸਾਨੂੰ ਮਰਵਾਵੇਂਗੀ ਦੇਖ ਲੈ ਨਮਾਰੀਆਂ ਨਮੂਰੀਆਂ 'ਚ ਸਾਰਾ ਕੁਛ ਉਹ ਲੈ ਗਿਆ ਹੋਊਗਾ ਅਗਲਾ ਪੈਸਾ ਧੇਲਾ ਜਿਹੜਾ ਹੋਣਾ ਨਾਲੇ ਫੋਨ ਦਾ ਤਾਂ ਫਾਹਾ ਬੜਿਆ ਵਧੀਆ ਹੋਇਆ ਉਹ ਬੀਬੀ ਜਿਹੜਾ ਲੁੱਟਣ ਆਇਆ ਹੋਣਾ ਉਹਨੇ ਕੋਈ ਛੱਡਿਆ ਹੋਣਾ ਤੂੰ ਲਮਾਰੀਆਂ ਰੋਣ ਡਈਆਂ ਸ਼ੁਕਰ ਕਰ ਇਹਦੀ ਜਾਨ ਬਖਸ਼ ਗਿਆ ਕਿਤੇ ਇਹਦਾ ਗਲ ਵੱਟ ਕੇ ਨਹੀਂ ਗਿਆ ਵਧੀਆ ਦਾ ਗਲ ਘੋਟ ਜਾਂਦਾ ਮਗਰੋਂ ਲੈ ਜਾਂਦੀ ਮੈਂ ਬਹੁਤ ਸਮਝਾਉਂਦੀ ਸੀ ਪੁੱਤ ਹਟ ਜਾ ਅੱਜ ਆਉਂਦਾ ਸਵਾਦ ਤੈਨੂੰ ਲਮਾਰੀਆਂ ਨੇ ਜੀ ਆਹ ਸਾਡੀਆਂ ਰਸੋਈਆਂ ਨੇ ਜੀ ਆਹ ਅਸੀਂ ਹੱਗ ਰਹੇ ਆ ਜੀ ਆਹ ਅਸੀਂ ਖਾ ਰਹੇ ਆ ਉਹ ਹੁਣ ਵਧੀਆ ਰਹੀਆਂ ਲਟਾ ਕੇ ਘਰ ਚੱਲ ਕੋਈ ਨਾ ਪੁੱਤ ਕਾਮਲ ਕੁੱਟਦੀ ਸੀ ਇਹਨੂੰ ਪਤਾ ਲੱਗ ਗਿਆ ਹੁਣ ਕੋਈ ਨੀ ਪਤਾ ਲੱਗ ਗਿਆ ਦੇਖ ਪੁੱਤ ਕਿਸੇ ਨੂੰ ਕਹਿੰਦਾ ਜੀ ਮੈਨੂੰ ਮਾਫ ਕਰ ਦੋ ਮੈਨੂੰ ਥੋੜੀ ਪਤਾ ਸੀ ਵੀ ਇੰਜ ਹੋ ਜਾਊਗਾ ਸਾਰੀ ਦੁਨੀਆ ਹੀ ਬਣਾਉਂਦੀ ਆ ਮੈਂ ਤੇ ਉਹਦੇ ਹੱਲ ਵੇਖ ਕੇ ਬਣਾਉਂਦੀ ਸੀ ਉਹ ਨਹੀਂ ਬਣਾਉਂਦੀ ਹੁੰਦੀ ਗਾਇਸ ਵੀਰੇ ਗਾਇਸ ਵੀਰੇ ਦੇ ਮਾਰ ਗੋਲੀ ਆ ਦੇਖ ਲੈ ਗਾਇਸ ਵੀਰੇ ਨੇ ਤਾਂ ਤੇਰੀ ਨੁਕਸਾਨ ਕਰਾਤਾ ਉਹ ਮੇਰੀ ਗੱਲ ਸੁਣ ਕੁਲਦੀਪ ਉਹ ਬਣਾਉਣਾ ਹੁੰਦਾ ਚਲੋ ਮਾੜੀ ਮੋਟੀ ਬੰਦਾ ਕਿਤੇ ਨਾ ਕਿਤੇ ਬਣਾ ਲੈਂਦਾ ਚਲੋ ਮੰਨਣੇ ਆ ਸਾਰੀ ਦੁਨੀਆ ਬਣਾਉਂਦੀ ਹੈ ਪਰ ਐਵੇਂ ਪਾਗਲ ਥੋੜਾ ਹੋ ਜੀਦਾ ਵੀ ਹਰ ਟਾਈਮ ਫੋਨ ਚੁੱਕੀ ਫਿਰੇ ਓਏ ਆਪਣੇ ਸਾਰੇ ਘਰ ਦੇ ਭੇਤ ਲੋਕਾਂ ਮਤਲਬ ਸਾਹਮਣੇ ਖੋਲੀ ਜਾਓ ਸਾਰੇ ਪਿੰਡ 'ਚ ਵਿਖਾਈ ਜਾਓ ਵੀ ਅਸੀਂ ਕੀ ਕਰਦੇ ਆ ਨਾਲੇ ਸੁੱਖਿਆ ਤੈਨੂੰ ਇਹ ਭੁੱਲ ਗਈ ਸੀ ਮੈਨੂੰ ਇਹ ਭੁੱਲ ਗਈ ਸੀ ਕੰਮ ਕਾਰ ਸਾਰਾ ਭੁੱਲੀ ਬੈਠੀ ਸੀ ਖਾਣਾ ਪੀਣਾ ਰੋਟੀ ਟਾਈਮ ਤੇ ਨਾ ਖਾਂਦੀ ਸੀ ਨਾ ਖਾਣ ਦਿੰਦੀ ਸੀ ਓਏ ਆ ਵੇਖ ਲੈ ਬੀਬੀ ਕਿੱਡਾ ਵੱਡਾ ਨੁਕਸਾਨ ਹੋ ਗਿਆ ਮਸਾਂ ਮਿਹਨਤ ਕਰਕੇ ਨਾ ਆ ਟੂਮ ਛੱਲਾ ਬਣਵਾਇਆ ਸੀ ਆ ਚਾਰ ਪੈਸੇ ਰੱਖੇ ਸੀ ਅਲਮਾਰੀ 'ਚ ਲੈ ਗਿਆ ਅਗਲਾ ਲੁੱਟ ਕੇ ਆ ਜਿਹੜੇ ਫੋਨ ਆਏ ਨੇ ਨਾ ਫੋਨ ਇਹ ਤਾਂ ਨੁਕਸਾਨ ਬਹੁਤ ਕਰਦੇ ਨੇ ਲੋਕਾਂ ਦਾ ਉਹ ਬੀਬੀ ਇਹ ਬਣੇ ਤਾਂ ਸੀ ਲੋਕਾਂ ਦੀ ਸਿਹਤ ਸਹੂਲਤਾਂ ਲਈ ਪਰ ਲੋਕਾਂ ਨੇ ਨਾ ਇਹਨਾਂ ਦਾ ਗਲਤ ਫਾਇਦਾ ਚੁੱਕਣਾ ਸ਼ੁਰੂ ਕਰਤਾ ਆ ਚਲੋ ਮੰਨਿਆ ਮਾੜੀ ਮੋਟੀ ਵੀਡੀਓ ਹੁੰਦੀ ਆ ਕਈ ਤਾਂ ਇਹਦੇ ਵਾਂਗੂ ਲੋਕ ਪਾਗਲ ਹੋ ਗਏ ਦਿਨ ਰਾਤ ਫੋਨ ਹੀ ਫੜੀ ਰੱਖਦੇ ਨੇ ਹੱਥ ਦੇ ਵਿੱਚ ਪਾਗਲੇ ਹੋ ਰਹੀ ਤੇ ਹੁਣ ਤਾਂ ਆ ਗਈ ਸੁਰਤ ਟਿਕਾਣੇ ਮੈਂ ਅੱਗੇ ਤੋਂ ਕਦੇ ਵੀ ਵੀਡੀਓ ਨਹੀਂ ਬਣਾਉਂਦੀ ਕਦੇ ਵੀ ਕੋਈ ਵਲੌਗ ਨਹੀਂ ਬਣਾਉਂਦੀ ਓਏ ਆ ਵੇਖ ਤੇਰੇ ਕਾ ਇਸੇ ਕਰਕੇ ਅਸੀਂ ਹੱਥ ਜੋੜਦੇ ਹਾਂ ਉਹ ਛੱਡਦੇ ਖਿਹੜਾ ਇਹ ਧੀਆਂ ਭੈਣਾਂ ਚੰਗੀਆਂ ਨਹੀਂ ਲੱਗਦੀਆਂ ਆ ਲੋਕਾਂ ਸਾਹਮਣੇ ਨੱਚਦੀਆਂ ਆ ਇਹੋ ਜਿਹੇ ਪਖੰਡ ਕਰਦੀਆਂ ਉਹ ਲੋਕ ਗੱਲਾਂ ਕਰਦੇ ਨੇ ਕੁਲਦੀਪ ਆ ਪਿੰਡ 'ਚ ਨਾ ਕੋਈ ਮੂੰਹ ਕੱਢਣ ਜੋ ਗਾਣੀ ਛੱਡਦਾ ਜੀ ਨਹੀਂ ਬਣਾਉਂਦੀ ਅੱਗੇ ਤੋਂ ਮਾਫ ਕਰ ਦੋ ਮੈਨੂੰ ਚੱਲ ਬੀਬੀ ਇਹਨੂੰ ਪਰਾਂ ਲਿਜਾ ਇਹਨੂੰ ਪਾਣੀ ਪੂਣੀ ਪਿਆ ਨਾਲੇ ਵੇਖ ਉਧਰ ਕਿੰਨਾ ਕੁ ਨੁਕਸਾਨ ਹੋ ਗਿਆ ਉੱਥੇ ਥਾਣੇ ਜਾ ਕੇ ਰਿਪੋਰਟ ਲਿਖਾਈਏ ਕੀ ਪਤਾ ਚੋਰ ਲੱਭ ਹੀ ਜਾਵੇ ਬਾਈ ਜਾ ਕੇ